बादल साहब ने किसाना दा मसीहा क्यों करा जाज किसाना दे कोल जो कुछ है बादल साहब दी देन है इन्हां दा ते किसानी नूं मारो कानून ला के ते महंगाई वधा के किसान दे ढिड च की लत मार के किसानी खत्म करन वाले बादल साहब ने किसाना दा मसीहा क्यों करा जाज किसाना दे कोल जो कुछ है बादल साहब दी देन है सो जिहड़ी पार्टी ने शुरू तो किसाने वास्ते कुछ कीता हैगा बादल साहब ने किसाना दा मसीहा क्यों करा जाज किसाना दे कोल जो कुछ है बादल साहब दी देन है अकाली दल दी मुख बुलारा बीबी हरसिमरत कौर बादल जो कि अक्सर ही विरोधियों ते तंज कसदे नज़र आ जांदे ने अज फिर एक अजिहा बयान दे गए जिस दे उत्ते लोकां वल्लों हुण रोस जाहर कीता जा रहा बीबी हरसिमरत कौर बादल बठिंडे दे हाजी रतन गुरद्वारा साहिब पहुँचे सी जिथे उन्हां संगत दे नाल गलबात करदिआं ये कह दिता कि जो कुछ भी पंजाब दे किसानां दे कोल है वह सब कुछ बादल साहब की देण बीबी हरसिमरत कौर बादल दे इस बयान उत्ते हुण लोग तरह तरह दीआं टिप्पणियां कर रहे हैं यही नहीं बीबी हरसिमरत कौर बादल का यह भी कहना सी कि कुछ कुछ शरारती अंसर अकाली दल का विरोध करवा के ते भाजपा का साथ देण की कोशिश कर रहे हैं तो उन्हां लोकां नूं लोक कदी भी माफ नहीं करनगे तुसीं खुद सुनो किस तरीके हरसिमरत कौर बादल ये कह रहे हैं कि जो भी पंजाब के किसानों को सब कुछ बादल साहब की देण है सो जिहड़ी पार्टी ने शुरू तो किसाने वास्ते कुछ कीता हैगा बादल साहब ने किसानों का मसीहा क्यों करा जाज किसानों के कोल जो कुछ है बादल साहब की देण है असी ये निकम्मी सरकारा जिहड़ा झूठी सौं खा के झूठे लारे ला के किसानों नूं अपनी लड़ाई खुद लड़न वास्ते उत्थे मजबूर करता है असी अगे होके इन्हां दी लड़ाई लड़के इस मसले का हल करना चाहते हैं तो असी अपनी गल्लां दे नाल लोकां दे कोल जाइए ये एक लोकतंत्र विच 100 दिन तो रह गए हैं तो आप कदों कह सो ये असी अपनी गल सामने रखांगे अखीर च साडे किसानों का जो फैसला है वो पार्टी दे साथ हमेशा ही होया हमेशा ही रहेगा बहुत शर्म की गल बहुत शर्म की गल कि जे 40 रुपए क्विंटल तुसी देखो 40 पैसे किलो ते जे मैं कहां कि पेट्रोल डीजल का तुसी साल च ही कितना वधाता है वो छोड़ो कि तुसी जब 2014 से आए सी तो तुसी 100% वधाता है लेकिन साल भर जे 1 लीटर दे मगर तो 20 रुपए वधाते ते 1 किलो दे मगर 40 पैसे तो शर्म की गल है कि जिस सरकार ने 2022 च वादा किया किसानों की आमदन दुगनी करनगे इन्हां दा ते किसानी नूं मारो कानून ला के ते महंगाई वधा के किसान दे ढिड च की लत मार के किसानी खत्म करन वाले सिचुएशन खराब हो रही है लगातार बठिंडा च चुनौती मंगी गई है गैंगस्टर वल्लों सरेआम जिहड़ा अटैक भी होया उन्हां की कहना चाहुंदे आही तो गल है असी लोगों के कोल ताही तो जाना चाहते हैं कि पंजाब नूं 5 साल पहले आपां कित्थे छड़ के गए सी ते हरेक पक्षों पंजाब अज कित्थे पहुँच गया हैगा ते ਭਾਵੇਂ ਆਪਾਂ ਭ੍ਰਿਸ਼ਟਾਚਾਰ ਦੀ ਗੱਲ ਕਰੀਏ ਜਾਂ ਅਤਿਆਚਾਰ ਦੀ ਗੱਲ ਕਰੀਏ ਜਾਂ ਬਿਜਲੀ ਦੇ ਬਿੱਲ ਦੀ ਗੱਲ ਕਰੀਏ ਕਿਸਾਨੀ ਦੀ ਗੱਲ ਹਰ ਪੱਖੋਂ ਪਛਾ ਪੰਜਾਬ ਕਿੰਨਾ ਪਿਛੜ ਗਿਆ ਹੈ ਕਿ ਅਸੀਂ ਰਾਸ਼ਟਰਪਤੀ ਰਾਜ ਲਾ ਕੇ ਕੈਪਟਨ ਸਾਹਿਬ ਨੂੰ ਹੋਰ ਸਮੇਂ ਦੇਣਾ ਹੈ ਕਿ ਬੀਜੇਪੀ ਨੂੰ ਗਵਰਨਰ ਰਾਜ ਲਾ ਕੇ ਪੰਜਾਬ ਦਾ ਹੋਰ ਨਾਸ ਕਰਨਾ ਹੈ ਜਾਂ ਆਪਣੀ ਪਾਰਟੀ ਆਪਣੀ ਖੇਤਰੀ ਪਾਰਟੀ ਨੂੰ ਲਾ ਕੇ ਪੰਜਾਬ ਦੀ ਲੜਾਈ ਲੜਨ ਵਾਸਤੇ ਬਾਦਲ ਸਾਹਿਬ ਵਰਗੇ ਮੁਖੀ ਨੂੰ ਅੱਗੇ ਕਰਕੇ ਅਸੀਂ ਆਪਣੀ ਲੜਾਈ ਲੜ ਕੇ ਆਪਣੀ ਹੱਕ ਲੈਣਾ ਹੈ ਇਹ ਲੋਕਾਂ ਨੂੰ ਆਹੀ ਤਾਂ ਫੈਸਲਾ ਕਰਨ ਵਾਸਤੇ ਕਿਹਾ ਜਾ ਰਿਹਾ ਸੀ ਬਰਨਾਲਾ ਬਾਈਪਾਸ ਤੇ ਜਿਹੜਾ ਤੁਸੀਂ ਤੁਹਾਡੀ ਮੀਟਿੰਗ ਵੀ ਹੋਈ ਕੇਂਦਰ ਸਰਕਾਰ ਨਾਲ ਨਿਤਿਨ ਗਡਕਰੀ ਨਾਲ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ ਜਿਹੜਾ ਇਹ ਜਿਹੜਾ ਫਲਾਈਓਵਰ ਇੱਥੇ ਬਰਨਾਲਾ ਬਾਈਪਾਸ 'ਚ ਬਣ ਰਿਹਾ ਸੀਗਾ ਇਹ ਬਹੁਤ ਜ਼ਰੂਰੀ ਹੈ ਇਸ ਇਲਾਕੇ ਵਾਸਤੇ ਹੈਗਾ ਲੇਕਿਨ ਕਿਸੇ ਕਾਰਨ ਕਰਕੇ ਇਸ ਕਾਂਗਰਸ ਸਰਕਾਰ ਨੇ ਮੈਨੂੰ ਨਹੀਂ ਪਤਾ ਇਹ ਕਿਸ ਤਰ੍ਹਾਂ ਇਹ ਫੈਸਲੇ ਕਰਦੇ ਜਾਂ ਤਾਂ ਲੋਕਾਂ ਤੋਂ ਇੰਨੇ ਟੁੱਟੇ ਹੋਏ ਨੇ ਅੱਜ ਦੀ ਤਰੀਕ 'ਚ ਜੇ ਅਸੀਂ ਅੰਮ੍ਰਿਤਸਰ ਵੀ ਦੇਖੀਏ ਜਿੱਥੇ ਵੀ ਉਹ ਬੰਦ ਵਾਲੇ ਵਾਲ ਵਾਲੇ ਫਲਾਈਓਵਰ ਬਣੇ ਉਹਨਾਂ ਸਾਰਿਆਂ ਨੂੰ ਤੋੜ ਕੇ ਪਿਲਰ ਵਾਲਾ ਕੀਤਾ ਸ਼ਹਿਰ ਦੇ ਵਿੱਚ ਤੁਸੀਂ ਬੰਦ ਦੀਵਾਰਾਂ ਵਾਲੀ ਕੱਢ ਫਲਾਈਓਵਰ ਬਣਾ ਦਿਓ ਛੋਟੀ ਛੋਟੀ 24 ਫੁੱਟੀ ਰੋਡਾਂ ਉੱਥੇ ਇੱਕ ਗੱਡੀ ਖਰਾਬ ਹੋ ਗਈ ਇੱਕ ਪਾਸੇ ਸਾਰੀ ਰਿਹਾਇਸ਼ ਦੂਜੇ ਪਾਸੇ ਹਸਪਤਾਲ ਦੂਜੇ ਪਾਸੇ ਸਾਰੀ ਸਕੂਲ ਕਾਲਜ ਇੱਕ ਐਂਬੂਲੈਂਸ ਆਣ 'ਚ ਇੱਕ ਫਾਇਰ ਬ੍ਰਿਗੇਡ ਆਣ 'ਚ ਰਸਤਾ ਬਲੋਕ ਹੋ ਜੂਗਾ ਲੋਕੀ ਕਿੱਥੇ ਜਾਣ ਰੋਜ਼ ਟ੍ਰੈਫਿਕ ਜਾਮ ਆਪਾਂ ਪਿਲਰ ਵਾਲੇ ਬਣਾ ਦਈਏ ਜਿਹਦੇ ਨਾਲ ਸਾਰਾ ਸ਼ਹਿਰ ਵੀ ਸੌਖਾ ਮੈਂ ਤਾਂ ਆਹੀ ਬੇਨਤੀ ਕੀਤੀ ਜਿਹੜੇ ਕਰਨੀ ਸੀਗੀ ਸਰਕਾਰ ਨੂੰ ਮੈਡਮ ਬਠਿੰਡਾ ਦੇ ਵਿੱਚ ਜਿਹੜੇ ਹੈਗੇ 5 ਸੀਟਾਂ ਦਾ ਅਨਾਉਂਸ ਹੋ ਚੁੱਕਾ ਹੈ ਜਦੋਂ ਕਿ ਜਿਹੜੀ ਤੁਸੀਂ ਸਭ ਤੋਂ ਪਹਿਲਾਂ ਅਨਾਉਂਸ ਕੀਤੀ ਸੀ ਉਹ ਅੱਜ ਤੱਕ ਆਫੀਸ਼ੀਅਲੀ ਡਿਕਲੇਅਰ ਨਹੀਂ ਹੋਈ ਬਠਿੰਡਾ ਅਰਬਨ ਦੀ ਸੀਟ जिस कैंडिडेट वास्ते ऐलान हुई है पार्टी वालों कैंडिडेट ही नवाजा गया है
तो होर बंदा कोई कुछ बोल के इस तरह भ्रम भुलेखा फैलावे ये मैं नहीं समझदी। ਮੈਂ ਚਿੱਟੇ ਨਾਲ ਚਿੱਟੇ ਨਾਲ ਹੋ ਰਹੀ ਹੈ ਮੰਤਰੀ ਕਿਵੇਂ ਦੇਖਦੇ ਹੋ ਜੀ ਜਾਨਾ ਮੰਤਰੀ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਜੀ ਬਠਿੰਡਾ ਦੇ ਵਿੱਚ ਜਿੰਨੇ ਕੰਮ ਸੀਗੇ ਸਾਰੇ ਰੁਕ ਚੁੱਕੇ ਆ ਜਿਸ ਤਰ੍ਹਾਂ ਖਜ਼ਾਨਾ ਖਾਲੀ ਹੈ ਨਾ ਉਹਦੀ ਕਾਰਗੁਜ਼ਾਰੀ ਵੀ ਇਹੋ ਜੀ 0/0 ਰਹੀ ਹੈ ਜਿਹਦੇ ਕਰਕੇ ਅਸੀਂ ਆਪਣੀ ਪਾਰਟੀ ਤੋਂ ਸਤਿ ਸ੍ਰੀ ਅਕਾਲ ਬੁਲਾਇਆ ਕਿਉਂਕਿ ਉਸ ਟਾਈਮ ਵੀ ਆਹੀ ਖਜ਼ਾਨਾ ਮੰਤਰੀ ਕਹਿੰਦਾ ਸੀ ਕਿ ਮੋਟਰਾਂ ਦੇ ਬਿੱਲ ਲਾ ਦਿਓ ਪੈਨਸ਼ਨ ਸ਼ਗਨ ਬੰਦ ਕਰ ਦਿਓ ਇਹ ਸਾਰੀ ਚੀਜ਼ਾਂ 'ਚ ਨੰਨਾ ਹੀ ਪਾਉਂਦਾ ਰਿਹਾ ਉਹਦੇ ਬਾਅਦ ਫਿਰ ਚੋਰ ਮੈਨੀਫੈਸਟੋ ਦਾ ਮੁੱਖ ਆਰਕੀਟੈਕਟ ਆਹੀ ਸੀਗਾ ਉਸ ਮੈਨੀਫੈਸਟੋ ਤੋਂ ਤਾਂ ਪੜ੍ਹ ਲਓ ਕਿ ਕਿਹੜੀ ਚੀਜ਼ ਪੂਰੀ ਕੀਤੀ ਹੈ ਜਿਹਨੇ ਇੰਨੀ ਸ਼ਰਮ ਨਹੀਂ ਆਈ ਮਤਲਬ ਅੱਜ ਕੋਈ ਪੰਚਾਇਤ ਸਰਪੰਚੀ ਬਣਦਾ ਹੈਗਾ ਜਾਂ MC ਬਣਦਾ ਆਪਦੇ ਘਰ ਦੀ ਗਲੀ ਤਾਂ ਬਣਵਾ ਲੈਂਦਾ ਹੈ ਬਾਦਲ ਰੋਡ ਦੀ ਸੜਕ ਜਾ ਕੇ ਦੇਖੋ ਜਿੰਨੇ ਵੱਡੇ ਟੋਏ ਨੇ ਅਤੇ ਕਿੰਨੇ ਐਕਸੀਡੈਂਟ ਰੋਜ਼ ਹੁੰਦੇ ਨੇ ਜਿਹੜਾ ਬੰਦਾ ਸ਼ਰੇਆਮ ਝੂਠ ਮਾਰ ਕੇ ਸਰਕਾਰ 'ਚ ਬੈਠ ਕੇ ਅੱਜ ਬਠਿੰਡੇ ਦੀ ਸ਼ਾਨ ਚਲੋ ਪਹਿਲੇ ਤਾਂ ਤੁਸੀਂ ਕਿਹਾ ਥਰਮਲ ਤੋਂ ਧੂੰਆਂ ਕੱਢੋਗੇ ਤੁਸੀਂ ਥਰਮਲ ਹੀ ਚੱਕ ਕੇ ਬੰਦ ਕਰਤਾ ਹੁਣ ਕਰੋੜਾਂ ਦੀ ਜ਼ਮੀਨ ਤੁਸੀਂ ਕੌਡੀਆਂ ਦੇ ਭਾਅ ਵੇਚ ਕੇ ਥਰਮਲ ਹੀ ਤੋੜਦੇ ਮੈਂ ਤੁਸੀਂ ਖਾਲੀ ਕਰਤਾ ਠੀਕ ਹੈ ਉਹਨੂੰ ਇੱਕ ਮੋਨਿਊਮੈਂਟ ਦੀ ਤਰ੍ਹਾਂ ਉਹਨੂੰ ਕਈ ਚੀਜ਼ਾਂ ਹੋਰ ਉਹਦਾ ਇਸਤੇਮਾਲ ਹੋ ਸਕੇ ਇੱਕ ਦਿੱਖ ਬਣ ਸਕਦੀ ਸੀ ਜਿਹਦੇ ਨਾਲ ਟੂਰਿਜ਼ਮ ਵੱਧ ਸਕਦਾ ਸੀ ਉਹਨੂੰ ਡਿਮੋਲਿਸ਼ ਕਰਤਾ ਮੈਡਮ ਅਕਾਲੀ ਦਲ ਵੱਲੋਂ 20-25 ਤੱਕ ਜਿਹੜਾ ਮਿਆਦ ਰੱਖੀ ਗਈ ਸੀਗੀ ਇਹਦੇ ਥਰਮਲ ਪਲਾਂਟ ਦੀ ਤੇ ਪੈਸੇ ਵੀ ਲਗਾਏ ਗਏ ਸੀ ਮੈਮ ਹੁਣ ਜਿਹੜਾ ਚਿਮਨੀਆਂ ਢਾਤੀਆਂ ਕਿ ਸਰਕਾਰ ਆ ਜਾਂਦੀ ਹੈ ਤਾਂ ਜਾਂਚ ਹੋ ਗਈ ਬਿਲਕੁਲ ਘਪਲਾ ਘੁਟਾਲਾ ਹੈਗਾ ਜਿਸ ਤਰ੍ਹਾਂ ਇਹਨਾਂ ਦੇ ਖੁਦ ਤੁਸੀਂ ਬਠਿੰਡੇ ਦਿਹਾਤੀ ਦੀ ਤੁਸੀਂ ਉਹ ਜਿਹੜੇ ਇਹਨਾਂ ਦੇ ਇੰਚਾਰਜ ਲਾਏ ਹੋਏ ਨੇ ਮਨਪ੍ਰੀਤ ਵੱਲੋਂ ਹੀ ਉਹਨਾਂ ਨੇ ਕਿਹੋ ਜਿਹੇ ਗੰਦੇ ਇਲਜ਼ਾਮ ਜਿਹੜੇ ਕੈਪਟਨ ਸਾਹਿਬ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਹਿੰਦੇ ਸੀ ਕਿ 4 ਹਫ਼ਤਿਆਂ 'ਤੇ ਨਸ਼ਾ ਖਤਮ ਕਰ ਦਾਂਗਾ ਅੱਜ ਆਪ ਉਹਨਾਂ ਦੇ ਮੰਤਰੀ ਦੇ ਉੱਤੇ ਉਹਨਾਂ ਦਾ ਹੀ ਕਾਂਗਰਸੀ ਇਲਜ਼ਾਮ ਲਾ ਰਿਹਾ ਹੈ ਕਿ ਸ਼ਰੇਆਮ ਨਸ਼ਾ ਵੇਚਣਾ ਤਾਂ ਘਰ ਘਰ 'ਚ ਬਠਿੰਡੇ 'ਚ ਨਸ਼ਾ ਕਿਵੇਂ ਪਹੁੰਚਿਆ ਇੱਕ ਇੱਕ ਬੱਚਾ ਨਹੀਂ ਕਰਦੇ ਦੋ ਦੋ ਬੱਚੇ ਨਸ਼ੇ ਦੀ ਇੰਜੈਕਸ਼ਨ ਲਾ ਕੇ ਮਰ ਰਹੇ ਨੇ ਕਿੰਨੀ ਮੌਤਾਂ ਹੋ ਰਹੀਆਂ ਨੇ ਇਹਦੇ 'ਚ ਰੋਕ ਟੋਕ ਕੀ ਵਿੱਤ ਮੰਤਰੀ ਸਾਹਿਬ ਇਹਨੂੰ ਰੋਕ ਨਹੀਂ ਸਕਦੇ ਸੀ ਆਪਦੇ ਹਲਕੇ 'ਚ ਹਕੀਕਤ ਆ ਹੈਗੀ ਕਿ ਆਹ ਸਾਰੀ ਚੀਜ਼ਾਂ ਫੈਲਾ ਕੇ ਨੁਕਸਾਨ ਲੋਕਾਂ ਦਾ ਕਰਕੇ ਪੰਜਾਬ ਦਾ ਇਸ ਸਰਕਾਰ ਨੇ ਤੇ ਨਾ ਕਰਨਾ ਦੇ ਵਿੱਚ ਅੱਜ ਫਿਰ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀ ਗਈ 12 ਵਜੇ ਤੱਕ ਰਾਤ ਦੇਖੋ ਲੋਕਤੰਤਰ ਦਾ ਘਾਣ BJP ਸਰਕਾਰ ਕਰ ਰਹੀ ਹੈਗੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਜਿਸ ਤਰ੍ਹਾਂ ਕਾਲੇ ਕਾਨੂੰਨ ਹੋਣ ਜਾਂ ਕਿਸਾਨਾਂ ਦੇ ਨਾਲ ਜਿਸ ਤਰ੍ਹਾਂ ਦਾ ਵਤੀਰਾ ਕੀਤਾ ਜਾ ਰਿਹਾ ਹੈ ਆਹੀ ਜੰਮੂ ਕਸ਼ਮੀਰ 'ਚ ਕੀਤਾ ਸੀ ਆਹੀ ਹਰਿਆਣਾ 'ਚ ਅਤੇ ਜੇ ਪੰਜਾਬ ਦੇ ਲੋਕਾਂ ਨੇ ਆਪਣੀ ਪਾਰਟੀ ਕਾਮਯਾਬ ਨਹੀਂ ਕੀਤੀ ਇਹਨਾਂ ਦਾ ਕੈਪਟਨ ਨਾਲ ਰਲ ਮਿਲ ਕੇ ਕੇਜਰੀਵਾਲ ਦੇ ਨਾਲ ਮਿਲ ਕੇ ਇਹਨਾਂ ਨੇ ਪੰਜਾਬ 'ਚ ਵੀ ਆਹੀ ਕਰਨਾ ਹੈ ਸ਼ਰਮ ਦੀ ਗੱਲ ਹੈਗੀ ਕਿ ਇੱਕ SDM ਜਿਹੜਾ ਸਰਕਾਰੀ ਮੁਲਾਜ਼ਮ ਹੈਗਾ ਸ਼ਰੇਆਮ ਆਪਦੇ ਪੁਲਿਸ ਦੀ ਫੌਜ ਨੂੰ ਉਕਸਾ ਰਿਹਾ ਕਿ ਕਿਸਾਨਾਂ ਦੇ ਸਿਰ ਭੋੜੋ ਉਹ ਵੀ ਸਵੇਰ ਦੇ ਟਾਈਮ ਜਦ ਕਿਸਾਨ ਪਹੁੰਚੇ ਵੀ ਨਹੀਂ ਸੀਗੇ ਪਹਿਲੇ ਤੋਂ ਹੀ ਇੰਸਟਰਕਸ਼ਨ ਸੀ ਉਹਨਾਂ ਸਿਰ ਭਾੜ ਦਿਓ ਅਤੇ ਇੱਕ ਬੰਦੇ ਦੀ ਮੌਤ ਹੋ ਗਈ ਅੱਜ ਉਸ SDM ਨੂੰ ਪ੍ਰਮੋਸ਼ਨ ਦੇ ਕੇ ADC ਬਣਾਇਆ ਜਾ ਰਿਹਾ ਨਾ ਕਿ ਉਹਨੂੰ ਸਸਪੈਂਡ ਨਾ ਕਿ ਉਹਨੂੰ ਡਿਸਮਿਸ ਅਤੇ ਨਾ ਮੁਆਵਜ਼ਾ ਅਤੇ ਹੁਣ ਜਦ ਕਿਸਾਨ ਆਪਣਾ ਹੱਕ ਮੰਗ ਰਹੇ ਨੇ ਅਤੇ ਉਹਨਾਂ ਦੇ ਹੁਣ ਇੰਟਰਨੈਟ ਸਰਵਿਸ ਬੰਦ ਕਰ ਦਿਓ ਅਤੇ ਉਹਨਾਂ ਨੂੰ ਹੋਰ ਕਿ ਆ ਸਾਰੀ ਜ਼ੋਰ ਜ਼ਬਰਦਸਤ ਸਰਕਾਰ ਚੱਲੀ ਸੋ ਇਹ ਮੋਦੀ ਸਰਕਾਰ ਜ਼ੋਰ ਅਤੇ ਜ਼ਬਰਦਸਤ ਸਰਕਾਰ ਹੈ ਇਹਨਾਂ ਨੇ ਡੈਮੋਕ੍ਰੇਸੀ ਨੂੰ ਬਿਲਕੁਲ ਦੇਸ਼ ਤੋਂ ਖਤਮ ਕਰਤਾ ਹੈਗਾ ਅਤੇ ਲੋਕੀ ਉਹ ਦਿਨ ਦੂਰ ਨਹੀਂ ਜਿੱਥੇ ਲੋਕਾਂ ਨੇ ਇਹੋ ਜਿਹੀ ਸਰਕਾਰ ਨੂੰ ਖਤਮ ਸੋ ਦੇਖਿਆ ਤੁਸੀਂ ਕਿਸ ਤਰੀਕੇ ਬੀਬੀ ਹਰਸਿਮਰਤ ਕੌਰ ਬਾਦਲ ਵੱਲੋਂ ਅਕਾਲੀ ਦਲ ਦੇ ਬਾਦਲ ਸਾਹਿਬ ਦੇ ਗੁਣ ਗਾਏ ਜਾ ਰਹੇ ਨੇ ਅਤੇ ਕਿਸਾਨਾਂ ਨੂੰ ਟਿੱਚ ਦੱਸਿਆ ਜਾ ਰਿਹਾ ਇਸ ਸਾਰੀ ਵਾਰਤਾ ਉੱਤੇ ਇਸ ਬਿਆਨ ਉੱਤੇ ਤੁਹਾਡੇ ਕੀ ਨੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਸਾਂਝੇ ਕਰ ਸਕਦੇ ਹੋ ਦੇਖਦੇ ਰਹੋ ਵਿਜ਼ਨ ਪੰਜਾਬ TV ਹਰ ਕਦਮ ਤੁਹਾਡੇ ਨਾਲ